गुरदासपुर पुलिस ने पूर्व विधायक गुरबचन सिंह बब्बेहाली के गांव के ही रहने वाले मलूक सिंह की ओर से दी गई शिकायत के आधार पर जिन 9 व्यक्तियों के खिलाफ मामला दर्ज किया है उनमें पूर्व विधायक गुरबचन सिंह बब्बेहाली का लड़का, मिल्क प्लांट चेयरमैन अमरजोत सिंह बब्बेहाली, नगर सुधार ट्रस्ट गुरदासपुर के पूर्व चेयरमैन सतीश कुमार के अलावा हीरा सिंह, रूपलाल, रामलाल नंबरदार, विपिन कुमार, दर्शन कुमार नंबरदार, प्रेमलाल नंबरदार व विनोद कुमार आदि शामिल हैं। इन सभी के खिलाफ आईपीसी की धारा 420 व 120 बी के तहत मामला दर्ज हुआ है। समाज सेवक मलूक सिंह की ओर से पंजाब हरियाणा हाईकोर्ट में जनहित पटिशन दायर कर कहा गया था कि सन 1998 को परमहंस नाथ पुत्र बिशंबर नाथ निवासी गुरदासपुर मौजूदा AGM मॉल वाली 5 कनाल 11 मरले जगह का मालिक था। परमहंस नाथ ने उक्त जगह का मुतारनामा पावर ऑफ अटॉर्नी सतीश कुमार निवासी थानेवाल को दिया हुआ था। तिथि 12 अक्टूबर 2003 को परमहंस नाथ की मौत हो गई, जिसके बारे में सतीश कुमार, अमरजोत सिंह बब्बेहाली व अन्य आरोपियों को भी पता था। कानून के मुताबिक यदि मुतारनामा देने वाले की मौत हो जाए तो मुतारनामा उसी ही दिन खत्म हो जाता है। इसके बाद मुतारनामा देने वाली जगह उसके मालिक कानूनी तौर पर परिजन हो जाते हैं। जांच के दौरान पाया गया कि 8 जून 2005 को सतीश कुमार ने 2 कनाल 4 मरले की रजिस्ट्री हीरा सिंह पुत्र बेअंत सिंह और 8 जून 2004 को 3 कनाल 7 मरले जमीन की रजिस्ट्री रूपलाल पुत्र दीवान चंद के नाम कर दी। इसमें रामलाल नंबरदार को गवाह रखा गया। इन रजिस्ट्रियों के आधार पर हीरा सिंह व रूपलाल ने जानबूझकर जमीन को उस समय के विधायक गुरबचन सिंह बब्बेहाली के बेटे अमरजोत सिंह बब्बेहाली के नाम 99 साल के लिए पट्टानामा लिख दिया और इसका कब्जा भी दे दिया, जबकि आरोपी अच्छी तरह से जानते थे कि जमीन के असली मालिक परमहंस नाथ की मौत हो चुकी है। आरोप लगाते मलूक सिंह ने कहा कि शहर के बीचों बीच करोड़ों की जमीन पर धोखाधड़ी से कब्जा कर वहां पर करीब 225 करोड़ की लागत से बड़ा शॉपिंग मॉल बना दिया। सर, आज प्रेस कॉन्फ्रेंस रखी गई है, साढ़े शहर के बीच एक AGM मॉल बनया हुआ है। AGM मॉल जिसके ऊपर तकरीबन 200 करोड़ इन्वेस्टमेंट हैगी है, वह जो डायरेक्टर ने उसके वह साढ़े एक्स जो साढ़े MLA मिस्टर बब्बेहाली उन्होंने बेटे ने, उस तो अलावा होर भी एक डायरेक्टर हीरा लाल भी है, और मैं अज असी बैठे हैं सरदार मलूक सिंह जिन्होंने इस सारे वाक्या अपने पब्लिक के सामने लिया और पुलिस को भी सामने लिया, और मैं इन्हों बतौर एडवोकेट मैं अज इत थोड़े बीच बैठा हुआ, और ये फैक्ट्स ये है, ब्रीफ फैक्ट्स ये है कि श्री परमहंस नाथ गुरदासपुर के रहने वाले सीगे, मंत सीगे, इन्हों वालों एक पावर अटॉर्नी तैयार की गई पिंड बमियाल जाके जो अजक पठानकोट पैंता है तहसील जाके, जी अटॉर्नी सी वह सतीश कुमार के नाते बनाई गई अटॉर्नी, बनाई गई पावर अटॉर्नी 25/11/98 में, नाइदर डायरेक्टोरेट जनरल नॉर स्पैशल दोनों कुछ नहीं छोटे बीच। देर आफ्टर की हो उस तो बाद वो अटॉर्नी के बेसिस उपर दो रजिस्ट्रियां जड़िया की गई, दो रजिस्ट्रियां की एक की हीरा सिंह के नाम से, एक की सी रूपलाल के नाम उपर रजिस्ट्री की गई, एक की 8/5/2004 एक की 9/6/2004 की गई रजिस्ट्री, उपरंत मिति 1/8/2017 ਇਹ ਦੋਨਾਂ ਰਜਿਸਟਰੀ ਦੇ ਮਾਲਕ ਜਿਹੜੇ ਸੀਗੇ ਹੀਰਾ ਲਾਲ ਅਤੇ ਦੂਸਰਾ ਰੂਪਲਾਲ, ਇਹਨਾਂ ਨੇ ਇੱਕ ਅੱਗੇ ਲੀਜ਼ ਡੀਟ ਇਸ ਜਗ੍ਹਾ ਦੀ ਕਰਤੀ 99 ਸਾਲ ਦੀ, ਉਹ 99 ਸਾਲ ਲੀਜ਼ ਕਰ ਦਿੱਤੀ, 1/8/17 ਨੂੰ ਅੱਗੇ ਕਰ ਦਿੱਤੀ। ਉਸ ਤੋਂ ਬਾਅਦ ਉੱਥੇ ਕੰਸਟਰਕਸ਼ਨ ਸ਼ੁਰੂ ਹੋ ਗਈ, ਪਰ ਉੱਥੇ ਕੰਸਟਰਕਸ਼ਨ ਸਟਾਰਟ ਹੋ ਗਈ, ਉਹਦੇ ਉੱਪਰ ਲੋਨ ਵੀ ਹੋ ਗਿਆ 15 ਕਰੋੜ ਦਾ, ਪਲੱਸ ਹੋਰ ਕਈ ਕੁਛ ਜਿਹਦੇ ਬਾਰੇ ਮਲੂਕ ਸਿੰਘ ਨੂੰ ਜ਼ਿਆਦਾ ਨਹੀਂ ਨੌਲੇਜ ਹੈਗੀ। ਕਾਫੀ ਉੱਥੇ 93 ਸ਼ੋਪਸ ਹੈ, 3 ਥੀਏਟਰ ਬਣ ਗਏ ਉਹਦੇ ਵਿੱਚ, ਔਰ ਸਭ ਤੋਂ ਇੰਟਰਸਟਿੰਗ ਗੱਲ ਹੈ ਕਿ ਉਹ ਜਗ੍ਹਾ ਜਿੰਨੀ ਵੀ ਹੈਗੀ ਹੈ 5 ਕਨਾਲ ਸਮਥਿੰਗ, ਉਹਦਾ ਜਿਹੜਾ ਸਾਲ ਦਾ ਕਿਰਾਇਆ ਜਿਹੜਾ ਪਟਾਨਾਮਾ ਦਾ 15,000 ਰੁਪਏ ਸਿਰਫ ਹੈਗਾ। ਪਟਾ ਜਿਹੜਾ ਕਿਹੜਾ ਬੰਦਾ ਦੁਬਾਰਾ ਉਹ ਕੀਤਾ ਗਿਆ ਅਮਰਜੋਤ ਸਿੰਘ ਬੱਬੇਹਾਲੀ ਬੀਇੰਗ ਅ ਡਾਇਰੈਕਟਰ AGM ਮਾਲ ਦੇ ਨਾਂ 'ਤੇ ਕੀਤਾ ਗਿਆ ਜੀ। ਟੋਟਲ ਜਗ੍ਹਾ ਹੈਗੀ ਜੀ 5 ਕਨਾਲ 'ਤੇ 17 ਮਰਲੇ। ਹਾਂਜੀ, ਇਹ ਹੋ ਗਿਆ। ਲੇਕਿਨ ਸਭ ਤੋਂ ਇੰਟਰਸਟਿੰਗ ਗੱਲ ਹੈ ਕਿ ਜਿਸ ਕਰਕੇ ਮਲੂਕ ਸਿੰਘ ਹੋਰੀ ਪੁਲਿਸ ਕੋਲ ਵੀ ਗਏ, ਜਗ੍ਹਾ ਜਗ੍ਹਾ 'ਤੇ ਗਏ, ਉਹ ਕਿ ਰਜਿਸਟਰੀ ਆਉਣ ਤੋਂ ਪਹਿਲਾਂ ਪਟਾ ਆਉਣ ਤੋਂ ਪਹਿਲਾਂ ਸਭ ਨੂੰ ਪਤਾ ਸੀਗਾ ਕਿ ਮਿਤੀ 12/10/2003 ਮਹੰਤ ਪਰਮਹੰਸ ਨਾਥ ਦੀ ਮੌਤ ਹੋ ਚੁੱਕੀ ਹੈ।
ਜਿਹਦੇ ਨਾਂ 'ਤੇ ਪਾਵਰ ਹਟਾ ਨਹੀਂ ਸੀ ਬਮਿਆਲ ਬਣਾਈ ਗਈ, ਉਹ ਬੰਦਾ ਮਰ ਚੁੱਕਿਆ ਸੀ, ਜਸਟੀਆਂ ਗਰਬਲ ਮਰ ਚੁੱਕਿਆ ਸੀ ਬੰਦਾ, ਇਹ ਸਭ ਜਾਣਦੇ ਬੁੱਝਦੇ ਹੋ ਕਿ ਬੰਦਾ ਮਰ ਚੁੱਕਿਆ, ਈਵਨ ਦੋ ਇਹ ਸਾਰਾ ਰਜਿਸਟਰੀਆਂ ਵੀ ਕੀਤੀਆਂ ਗਈਆਂ, ਪਟਾ ਵੀ ਕੀਤਾ ਗਿਆ, ਜਦਕਿ ਜਦੋਂ ਪਾਵਰ ਟਾਲੀ ਉਦੋਂ ਤੱਕ ਚੱਲਦੀ ਹੈ ਜਦ ਤੱਕ ਬੰਦਾ ਜੀਦਾ, ਅਦਰਵਾਈਜ਼ ਆਟੋਮੈਟਿਕਲੀ ਜਿਵੇਂ ਡੈਥ ਹੁੰਦੀ ਹੈ ਤੋਂ ਹੀ ਅਟਾਰਨੀ ਜਿਹੜੀ ਖਤਮ ਹੋ ਜਾਂਦੀ ਹੈ, ਔਰ ਲੀਗਲੀ ਇਹ ਬਿਲਕੁਲ ਵਾਈਡ ਹੁੰਦੀ ਹੈ, ਇਨਵੈਲਿਡ ਡਾਕੂਮੈਂਟ ਹੈਗਾ ਵਾਲਾ, ਲੇਕਿਨ ਸਭ ਨੂੰ ਜਾਣਦੇ ਬੁੱਝਦੇ, ਹਾਲਾਂਕਿ ਜਿਹੜਾ ਅਮਰਜ ਬੱਬੇ ਵਾਲੀ ਖੁਦ ਵਕੀਲ ਵੀ ਹੈ, ਐਡਵੋਕੇਟ ਵੀ ਹੈ, ਔਰ ਸਾਡੇ MLA ਸਾਹਿਬ ਦੱਸੋ ਜੀ, ਚਲੋ ਸਾਰਾ ਸਕੈਮ ਕੀਤਾ ਗਿਆ, ਔਰ ਮਲੂਕ ਸਿੰਘ ਹੋਰਾਂ ਨੇ ਕੀ ਕੀਤਾ, ਜਦੋਂ ਇਹਨਾਂ ਨੂੰ ਸਾਰਾ ਪਤਾ ਲੱਗਾ, ਇਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ, SSP ਨੂੰ ਅਪਰੋਚ ਕੀਤਾ, ਰਿਟਰਨ 'ਚ ਕੰਪਲੇਂਟ ਫਾਈਲ ਕੀਤੀ, ਕੰਪਲੇਂਟ ਫਾਈਲ ਕਰਨ ਉਪਰੰਤ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਦੈਨ ਹੀ ਇਹ ਹਾਈਕੋਰਟ ਚਲੇ ਗਏ ਪੰਜਾਬ, ਹਾਈਕੋਰਟ ਨੇ ਉੱਥੋਂ ਡਾਇਰੈਕਸ਼ਨ ਪਾਸ ਕੀਤੀ SSP ਨੂੰ ਕਿ ਇਸ ਮਾਮਲੇ 'ਤੇ ਤਫਤੀਸ਼ ਕਰੋ, ਤਫਤੀਸ਼ ਕਰਨ ਉਪਰੰਤ ਪੁਲਿਸ ਨੇ ਅੱਜ ਸਵੇਰੇ 420B ਦੇ ਤਹਿਤ ਪਰਚਾ ਦਰਜ ਕੀਤਾ, ਲੇਕਿਨ ਪਰਚੇ ਵਿੱਚ ਜਦਕਿ ਇਹਨਾਂ ਨੇ ਰਿਲੀਫ XML ਦੇ ਖਿਲਾਫ਼ ਵੀ ਮੰਗਿਆ ਸੀਗਾ, ਕਿ ਕਿਉਂਕਿ ਸਾਰਾ ਉਹਦੇ ਟਨਿਓ 'ਚ ਕੀਤਾ ਗਿਆ, ਉਹਦੇ ਇਹਨਾਂ ਨੇ ਆਪਣੀ ਅਰਜ਼ੀ ਲਿਖਿਆ ਸੀਗਾ, ਉਹਦੇ ਦਬਾਅ ਹੇਠ ਪ੍ਰੈਸ਼ਰ ਹੇਠ ਸਾਰੀ ਕਾਰਵਾਈ, ਸਾਰਾ ਜਿੰਨਾ ਵੀ ਡਾਕੂਮੈਂਟ ਬਣੇ ਜਾਂ ਜੋ ਵੀ ਕੀਤਾ ਗਿਆ ਉਹਦੇ ਹੁੰਦਿਆਂ ਕੀਤਾ, ਲੇਕਿਨ ਪੁਲਿਸ ਨੇ ਜਿਹੜਾ ਸੀ ਬੱਬੇ ਵਾਲੇ ਦੇ ਨਾਂ MLA ਦਾ ਨਾਂ ਵਿੱਚ ਬਾਰ ਫੇਅਰ ਕਰ ਦਿੱਤਾ, ਪਰਚਾ ਸਿਰਫ ਇਸ ਲਈ ਆਇਆ ਜੀ, ਸਤੀਸ਼ ਕੁਮਾਰ, ਅਮਰਜੋਤ ਸਿੰਘ ਬੱਬੇ ਵਾਲੀ, ਹੀਰਾ ਸਿੰਘ, ਰੂਪ ਲਾਲ, ਰਾਮ ਲਾਲ, ਵਿਪਨ ਕੁਮਾਰ, ਦਰਸ਼ਨ ਕੁਮਾਰ, ਵਿਨੋਦ ਕੁਮਾਰ ਅਤੇ ਪ੍ਰੇਮ ਨਾਥ ਨਾਮ ਦੇ ਖਿਲਾਫ਼ ਹੋਇਆ ਜੀ, ਲੇਕਿਨ ਜਦਕਿ ਇਹਨਾਂ ਦੀ ਮਲੂਕ ਸਿਰ ਰਿਲੀਫ ਸੀ ਕਿ ਜਿਹੜਾ MLA ਸਾਡੇ ਹੈਗੇ ਗੁਰਬਚਨ ਸਿੰਘ ਬੱਬੇ ਵਾਲੀ, ਉਹਦੇ ਵਿੱਚ ਉਹਦੇ ਖਿਲਾਫ਼ ਵੀ ਪਰਚਾ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਇੱਥੇ ਸੁਸਾਇਟੀ ਸੀ, ਉਹ ਵੀ ਨਹੀਂ, ਮਲੂਕ ਸਿੰਘ ਜੀ ਇਸ ਕਾਰਜ ਸੰਤੁਸ਼ਟ ਨਹੀਂ ਹੈਗੇ, ਕਿਉਂਕਿ ਨਾ ਤਾਂ ਬੰਦੀਆਂ ਧਾਰਾਵਾਂ ਲਾਈਆਂ, ਸਾਹਮਣੇ ਲੱਗਦਾ ਕਿ ਬੰਦਾ ਮਰ ਗਿਆ, ਬਾਅਦ 'ਚੋਂ ਸਾਰੇ ਡਾਕੂਮੈਂਟ ਬਣੇ, ਲੇਕਿਨ ਫਿਰ ਵੀ ਪੁਲਿਸ ਨੇ ਕੋਈ ਕਾਰਵਾਈ ਪ੍ਰੋਪਰ ਨਹੀਂ ਕੀਤੀ। ਨੈਕਸਟ ਫਿਰ ਦੁਬਾਰਾ ਅਸੀਂ ਹਾਈਕੋਰਟ ਜਾਵਾਂਗੇ, ਔਰ ਜਿਹੜੇ ਬੰਦੀਆਂ ਧਾਰਾਵਾਂ ਨੇ ਉਹਦੇ ਹੇਠ ਪਰਚਾ ਦਰਜ ਕਰਨ ਲਈ, ਔਰ ਜਿਹੜੇ ਵਿੱਚ ਇਹਨਾਂ ਨੇ ਬੰਦੇ ਵਿੱਚ ਉੱਪਰ ਛੱਡ ਦਿੱਤੇ ਆ ਜਾਂ ਜਿਹੜੇ ਹੋਰ ਚਾਹੀਦੇ ਵਿੱਚ ਆਉਣੇ ਚਾਹੀਦੇ ਆ ਉਹ ਸਾਰੇ ਵਿੱਚ ਨਾ ਪਾਏ ਜਾਣ, ਇਸ ਕਰਕੇ ਦੁਬਾਰਾ ਅਸੀਂ ਰਿਟ ਪਾਵਾਂਗੇ ਹਾਈਕੋਰਟ 'ਚ ਜਾ ਕੇ, ਉਹ ਅਸੀਂ ਪਾਉਣ ਜਾ ਰਹੇ ਦਿੱਲੀ। ਹਾਂਜੀ, ਲਗਭਗ 66 ਲੱਖ ਰੁਪਏ ਦੀ ਜਿਹੜੀ ਸਟਾਮ ਡਿਊਟੀ ਵਿੱਚ ਬਚਾਈ ਗਈ, ਇਹਦੇ ਵਿੱਚ ਜਿਹਦਾ ਵੇਰਵਾ ਇਹਦੇ 'ਚ FIR 'ਚ ਵੀ ਹੈਗਾ। ਮੇਰਾ ਕੋਈ ਇੰਟਰਸਟ ਨਹੀਂ, ਮੇਰਾ ਇੰਟਰਸਟ ਹੀ ਕਿ ਜਿਹੜੀ ਲੋਕਾਂ ਦੇ ਸਾਹਮਣੇ ਇਹਨੂੰ ਨੰਗਾ ਕਰਨ ਵਾਸਤੇ, ਸੱਚਾਈ ਵਾਸਤੇ, ਇਹਨਾਂ 10 ਸਾਲ ਵਿੱਚ ਕੀ ਘਮਲੇ ਕੀਤੇ, ਕੀ ਕੁਛ ਕਰਦਾ ਰਿਹਾ, ਅਜੇ ਮੈਂ ਪਹਿਲਾਂ ਹੀ ਸਟੈਪ ਚੁੱਕ ਕੇ ਪਹਿਲਾਂ ਇੱਥੋਂ ਉਜਾਗਰ ਕੀਤਾ, ਇਹਨਾਂ ਮਾਹੌਲ ਦੀ ਜਿਹੜੀ ਰਜਿਸਟਰੀ ਆ ਗਲਤ ਕਰਾਈ ਆ ਅਤੇ ਮਾਹੌਲ ਦੀ ਗਲਤ ਜਗ੍ਹਾ 'ਤੇ ਬਣਾਇਆ ਗਿਆ। ਇਹਦੋਂ ਬਾਅਦ ਇੱਕ ਮਾਈ ਦਾ ਤਲਾਬ ਆ, ਮਾਈ ਦੇ ਤਲਾਬ 'ਤੇ ਵੀ 50 ਲੱਖ ਦਾ ਘਮਲਾ ਕੀਤਾ ਹੋਇਆ ਵਾ। ਇਹਦੋਂ ਬਾਅਦ ਕਾਫੀ ਆ, ਤੁਹਾਨੂੰ ਵੀ ਪਤਾ ਵੀ ਅਖਬਾਰਾਂ 'ਚ ਆਉਂਦਾ ਰਿਹਾ, ਗੋਪਾਲ ਰਾਮ ਮੰਦਰ 'ਚ ਵੀ ਰੋਵਾ ਪੈਂਦਾ ਰਿਹਾ, ਹੋਰ ਵੀ ਪਲਾਟਾਂ ਦਾ ਬੜਾ ਰੋਵਾ ਪਿਆ। ਹੌਲੀ ਹੌਲੀ ਮੈਂ ਸਾਰੇ ਹੀ ਇਹਨੂੰ ਨੰਗਾ ਕਰਾਂਗਾ, ਜੋ ਵੀ ਇਹਨੇ ਘਮਲੇ ਕੀਤੇ ਆ ਇਹਨਾਂ ਦੁਨੀਆਂ ਦੇ ਸਾਹਮਣੇ ਨੰਗਾ ਕਰਕੇ ਦੱਸਾਂਗਾ ਵੀ ਇਹ 10 ਸਾਲ ਦੀ ਤਾਕਤ ਵਿੱਚ ਇਹਨੇ ਕੀ ਕੀਤਾ। ਮੈਂ ਸਮਾਜ ਸੇਵਕ ਦਾ ਕੰਮ ਕਰਨ ਦਿਆਂ ਜੀ, ਪਿੰਡ ਵਿੱਚ ਕੁੜੀਆਂ ਕਾੜੀਆਂ ਵੀ ਗਈਆਂ ਨੇ ਅਤੇ ਬਾਕੀ ਜਿੱਥੇ ਲੋਕ ਪੈ ਗਰੀਬਾਂ ਹੋਏ ਮੈਂ ਬਾਂਹ ਫੜਨਾ। ਇਹ ਗੱਲ ਮੈਂ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ ਨੂੰ ਕਹੂੰਗਾ, ਜਿਹੜੇ ਇਹੋ ਜਿਹੇ ਤੁਹਾਡੇ ਦੇ ਵਿਧਾਇਕ ਰਹੇ ਨੇ ਇਹਨਾਂ ਵਾਸਤੇ ਸਪਸ਼ਟੀਕਰਨ ਕਰਨ, ਇਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢਣ, ਜਿਹੜੇ ਆਮ ਲੋਕਾਂ ਨਾਲ ਧੱਕੇਸ਼ਾਹੀ ਕਰ ਰਹੇ ਨੇ। ਇੱਕ ਜਿਹੜਾ ਮੁਕੱਦਮਾ ਨੰਬਰ 37 ਜਿਹੜਾ ਹੈ ਆਪਾਂ ਦਰਜ ਰਜਿਸਟਰ ਕੀਤਾ ਥਾਣੇ ਵਿੱਚ, ਵਿੱਚ ਸਰਦਾਰ ਮਲੂਕ ਸਿੰਘ ਦੀ ਕੰਪਲੇਂਟ ਦੇ DSP ਸਰਦਾਰ ਗੁਰਬੰਤ ਸਿੰਘ ਬੈਂਸ ਜੀ ਨੇ ਇਨਕੁਆਇਰੀ ਕੀਤੀ ਹੈ। ਇਹਦੇ ਸੰਬੰਧ ਵਿੱਚ ਜਿਹੜਾ ਹੈਗਾ 420B ਦਾ ਪਰਚਾ ਜਿਹੜਾ ਦਰਜ ਕੀਤਾ ਹੈ ਉਹ ਹੇਠ ਲਿਖੇ ਦੇ ਦੋਸ਼ੀ ਹੈ। ਨੰਬਰ 1 ਹੈ ਸਤੀਸ਼ ਕੁਮਾਰ, ਨੰਬਰ 2 ਅਮਰਜੋਤ ਸਿੰਘ, ਨੰਬਰ 3 ਹੀਰਾ ਸਿੰਘ, ਨੰਬਰ 4 ਰੂਪ ਲਾਲ, ਨੰਬਰ 5 ਰਾਮ ਲਾਲ, ਨੰਬਰਦਾਰ ਵਿਪਨ ਕੁਮਾਰ, ਦਰਸ਼ਨ ਕੁਮਾਰ ਅਤੇ ਵਿਨੋਦ ਕੁਮਾਰ ਅਤੇ ਪ੍ਰੇਮਨਾਥ ਨੰਬਰਦਾਰ। ਇਹਨਾਂ ਨੇ ਕੁਛ ਜਾਲੀ ਡਾਕੂਮੈਂਟ ਬਣਾ ਕੇ ਜਿਹੜੀ ਹੈ ਕੋਈ ਰਜਿਸਟਰੀ ਵਗੈਰਾ ਕੀਤੀ ਹੈ, ਉਹਦੇ ਸੰਬੰਧ 'ਚ ਜਿਹੜੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਕਰਤੀ ਹੈ, ਜੋ ਵੀ ਅੱਗੇ ਤਫਤੀਸ਼ ਚਾਹੇ ਉਹਦੇ ਮੁਤਾਬਕ ਜਿਹੜਾ ਆ ਕਾਰਵਾਈ ਕੀਤੀ ਹੈ। ਹਾਂ, ਲਿਖਿਆ ਵਿੱਚ ਜਿਹੜਾ ਵੀ ਹੋਊਗਾ ਉਹਦੇ ਖਿਲਾਫ਼ ਕਾਰਵਾਈ ਹੋਊ, ਇਹ ਕੋਈ ਇਹ ਨਹੀਂ ਮੈਨੂੰ ਪਤਾ ਅਕਾਲੀ ਲੀਡਰ ਹੈ ਜਾਂ ਕਾਂਗਰਸ ਲੀਡਰ ਨੇ, ਇਹ ਨਹੀਂ ਕੋਈ ਗੱਲ ਹੈਗੀ ਇਹਦੇ 'ਚ। ਜਿਹੜੀ ਮੇਰੇ ਕੋਲ ਇਨਕੁਆਇਰੀ ਆਈ ਹੈ, ਜਿਹੜਾ ਕੋਈ ਵੀ ਲੀਡਰ ਹੋਵੇ ਜਿਹਦੇ ਖਿਲਾਫ਼ ਜੋ ਧਾਰਾ ਬਣਦੀ ਹੈ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ, ਜ਼ਰੂਰ ਕਰਾਂਗਾ ਮੈਂ। ਅਵਤਾਰ ਸਿੰਘ, ਦਿਵਯ ਪੰਜਾਬ TV, ਗੁਰਦਾਸਪੁਰ।